Yeah.
ਅਣੀ ਜਿਹੜੀ ਸਾਡੇ ਦੇਖਣ ਵਿੱਚ ਨੇ ਇਹਦਾ ਅਸਲਾ ਬੇਸ ਕੀ ਹੈ ਬਾਬਾ ਕਬੀਰ ਜੀ ਦਾ ਸ਼ਬਦ ਦੋ ਚੀਜ਼ਾਂ ਨੂੰ ਸਾਹਮਣੇ ਰੱਖ ਕੇ ਸਮਝਾ ਰਿਹਾ ਹੈ ਪਿਛਲੀ ਵਾਰ ਸ਼ਬਦ ਦਾ ਆਰੰਭ ਸੀ ਅਸ਼ਟਪਦੀ ਲੰਬਾ ਸ਼ਬਦ ਇਸ ਲਈ ਇਸ ਨੂੰ ਅਸੀਂ ਦੋ ਦੋ ਪਦ ਕਰਕੇ ਜਿਵੇਂ ਸੁਖਮਨੀ ਸਾਹਿਬ ਦੀਆਂ ਅਸ਼ਟਪਦੀਆਂ ਦੋ ਦੋ ਪਦ ਕਰਕੇ ਕੀਰਤਨ ਹੁੰਦਾ ਗਿਆ ਉਸੇ ਤਰ੍ਹਾਂ ਹੁਣ ਪਹਿਲੇ ਵਿਚਾਰ ਵਿੱਚ ਬਾਬਾ ਕਬੀਰ ਜੀ ਨੇ ਬੜਾ ਖੂਬਸੂਰਤ ਇੱਕ ਦ੍ਰਿਸ਼ ਰਚਿਆ ਕਹਿਣ ਲੱਗੇ ਉਹ ਅਗਮ ਹੈ ਅਗੋਚਰ ਹੈ ਪਹੁੰਚ ਤੋਂ ਬਾਹਰ ਹੈ ਸਾਡੇ ਦੇਖਣ ਦੇ ਘੇਰੇ ਵਿੱਚ ਨਹੀਂ ਆ ਰਿਹਾ ਬੜੇ ਉਹਨੇ ਉਸਨੂੰ ਦੇਖਣਾ ਚਾਹਿਆ ਦੇਵਤਿਆਂ ਦਰਸ਼ਨ ਕਿਤਾ ਹੀ ਭੂਖ ਭੂਖ ਤੀਰਥ ਕੀ ਹੈ ਜੋਗੀ ਜਤੀ ਜੁਗਤ ਮੈਂ ਰਹਿਤੇ ਕਰ ਕਰ ਭਗਵੇ ਵੇਖ ਵਏ ਤੋ ਕਾਰਨ ਤੈਨੂੰ ਦੇਖਣ ਦੇ ਕੁਛ ਲੋਕਾਂ ਨੇ ਤੇਰੇ ਅਦੇਖ ਹੋਣ ਦਾ ਨਜਾਇਜ਼ ਫਾਇਦਾ ਵੀ ਉਠਾਇਆ ਨਜਾਇਜ਼ ਫਾਇਦਾ ਉਠਾਇਆ ਉਹਨਾਂ ਨੇ ਪੱਥਰ ਦੀ ਮੂਰਤੀ ਨੂੰ ਤੇਰਾ ਨਾਮ ਦੇ ਲਿਆ ਤਾਂ ਕਿ ਇਹਨਾਂ ਕੋਲ ਕਿਹੜਾ ਕੋਈ ਪੁੱਛੇਗਾ ਤੂੰ ਅਸਲ ਭਗਵਾਨ ਹੈ ਕਿ ਨਕਲ ਭਗਵਾਨ ਹੈ ਸਾਡਾ ਪਟਦਾ ਰਿਹਾ ਜਾਵੇਗਾ ਪਰ ਬਾਬਾ ਕਬੀਰ ਜੀ ਨੇ ਬੜੀ ਖੂਬਸੂਰਤ ਗੱਲ ਕਹੀ ਕਹਿਣ ਲੱਗੇ ਦੋ ਚੀਜ਼ਾਂ ਨੇ ਤਨ ਤੇ ਮਨ ਪਿਛਲੀ ਵਾਰ ਮੈਂ ਸਿਰਫ ਲੜੀ ਜੋੜਨਾ ਚਾਹੁੰਦਾ ਤਨ ਤੇ ਮਨ ਇਹਨਾਂ ਦੋ ਚੀਜ਼ਾਂ ਵਿੱਚ ਫਰਕ ਇਹੋ ਹੈ ਕਿ ਤਨ ਦਿਸਦਾ ਮਨ ਦਿਸਦਾ ਨਹੀਂ ਤਨ ਜੋ ਕੁਛ ਕਰਦਾ ਉਹ ਵੀ ਦਿਸਦਾ ਮਨ ਨਹੀਂ ਦਿਸਦਾ ਕਰਦਾ ਉਹ ਵੀ ਹੈ ਕੁਝ ਬਲਕਿ ਕਰਾਉਂਦਾ ਤਨ ਕੋਲੋਂ ਵੀ ਮਨ ਹੀ ਕਰਾਉਂਦਾ ਪਰ ਦਿਸਦਾ ਨਹੀਂ ਤਨ ਬੋਲਦਾ ਸੁਣੀਦਾ ਮਨ ਵੀ ਬੋਲਦਾ ਇਕੱਲੇ ਬੈਠੇ ਵੀ ਬੋਲਦਾ ਅਸੀਂ ਤਨ ਤੇ ਫਿਰ ਵੀ ਕਿਸੇ ਨਾਲ ਗੱਲ ਕਰੇਗਾ ਕੋਈ ਦੂਜਾ ਹੋਵੇਗਾ ਤੇ ਤਾਂ ਗੱਲ ਕਰੇਗਾ ਮਨ ਨੂੰ ਤਾਂ ਕਿਸੇ ਦੂਜੇ ਦੀ ਲੋੜ ਹੀ ਨਹੀਂ ਉਹ ਇਕੱਲਾ ਬੈਠਾ ਹੋਵੇ ਤਦ ਵੀ ਗੱਲਾਂ ਕਰ ਰਿਹਾ ਹੈ ਫਿਰ ਸਵਾਲ ਕਰੀ ਜਾਂਦਾ ਹੈ ਫਿਰ ਜਵਾਬ ਦੇਈ ਜਾਂਦਾ ਹੈ ਮਨ ਹੀ ਮਨ ਕੋ ਕਹੇ ਕਬੀਰਾ ਮਨ ਸਾ ਮਿਲਿਆ ਨਾ ਕੋਈ ਮਨ ਦਿਸਦਾ ਤਨ ਦਿਸਦਾ ਕਰਦੇ ਦੋਵੇਂ ਕੁਛ ਹੁਣ ਪ੍ਰਭੂ ਕਿਹੜਾ ਹੈ ਉਹ ਦੇਖੇ ਬੜੀ ਖੂਬਸੂਰਤ ਢੰਗ ਨਾਲ ਇੱਕ ਜੋੜ ਪਾਇਆ ਰਿਸ਼ਤਾ ਬਣਿਆ ਕਿਉਂਕਿ ਪ੍ਰਭੂ ਅਦੇਖ ਹੈ ਦਿਸਦਾ ਨਹੀਂ ਇਸ ਲਈ ਉਹਨੇ ਆਪਣਾ ਟਿਕਾਣਾ ਵੀ ਅਦੇਖ ਬਣਾਇਆ ਉਹਨੇ ਆਖਿਆ ਤਨ ਦੇ ਅੰਦਰ ਮਨ ਰੱਖ ਦਿਓ ਮਨ ਅਦੇਖ ਹੈ ਦਿਸਦਾ ਨਹੀਂ ਮਨ ਦੇ ਅੰਦਰ ਮੈਂ ਬਹਿ ਜਾਵਾਂ ਮੈਂ ਵੀ ਦਿਸਦਾ ਨਹੀਂ ਇਸ ਲਈ ਰੱਬ ਨੇ ਆਪਣਾ ਟਿਕਾਣਾ ਮਨ ਵਿੱਚ ਬਣਾਇਆ ਤਨ ਵਿੱਚ ਨਹੀਂ ਤਾਂ ਤਨ ਦੇ ਅੰਦਰ ਮਨ ਹੈ ਉਹਦੇ ਅੰਦਰ ਬੈਠਾ ਹੈ ਚੁਕਾਈ ਸੀ ਕੋਠੜੇ ਮੈਂ ਕੋਠੜੀ ਪਰਮ ਕੋਠੀ ਵਿਚਾਰ ਉਹਦੇ ਅੰਦਰ ਬੈਠੇ ਚੁਕਾਈ ਸੀ ਤਨ ਮੈਂ ਮਨੂਆ ਮਨ ਮੈਂ ਸਾਚਾ ਮਨ ਦੇ ਅੰਦਰ ਰਹਿੰਦਾ ਤਨ ਦਾ ਕੋਈ ਕੰਮ ਉਹਨੂੰ ਮਿਲਣ ਵਿੱਚ ਸਹਾਇਕ ਨਹੀਂ ਹੁੰਦਾ ਗੁਰੂ ਨੇ ਇਸੇ ਲਈ ਕਹਿ ਦਿੱਤਾ ਮੁੱਖੋਂ ਹਰ ਹਰ ਸਭ ਕੋ ਕਹੇ ਮੂੰਹ
हरी हरी कही जाए, मुंह वाहेगुरु वाहेगुरु करी जाए। जे वो वाहेगुरु क्या होया अंदर ना गया, वो तो तन का हिस्सा बन गया। गुरु ने आख्या मुखो हर हर सब को कहे, बिरले हिरदे वसाया नानक जिन के हिरदे वसया मुख मुकत ने पाया। ऐसे बाणी दे बड़े स्पष्ट ने, कोई गुंजल नहीं, कोई भुलेखा नहीं, कोई भरम नहीं पैंदा। कहने लगे रब अदिख है, इसलिए उसने अपना टिकाना भी अदिख बना गया। ते तुकसी अगम द्रगम गढ़ रचेओ बास, अगम द्रगम औखा ते छुपया होया टिकाना जेड़ा है। मन तक पहुंच औखी है, तन तक पहुंच सौखी है। तन नूं कोई कैद भी कर सकता है, तन नूं कोई मार भी सकता है, तन तक पहुंच, पर मन तक पहुंच नहीं पैदा कर सकता, इसलिए औखा है। वो दिसदा भी नहीं। कहन लगे रब ने भी अपना टिकाना वो बना लिया। अगम द्रगम गढ़ रचेओ बास, मैं जोत करे प्रकाश। जोत रूप परमात्मा उनके विच बैठ गया। हुण ओ मिले किवें? उत्थे लफसन के बिजली चमके होए आनंद, जय पौड़े श्री बाल गोविंद। जदों अंदर बिजली चमके भाव ज्ञान का प्रकाश होवे, अंदर कोई खुशी कोई आनंद कोई सुख मिलता है, क्योंकि उदो परमात्मा दिस पैंदा है, नहीं तो अंधेरे विच नहीं दिसदा। बिन शब्द अंतर अंधेरा, न वस्त्र लहे न चूके फेरा। मैं इस विस्तार विच दोबारा न जाऊंगा। हुण सवाल आ गया सी कि मनुख मन तक पहुंच नहीं पैदा कर रहा, इंदी पहुंच तन तक, इस सेवा सिमरन जिन्ना धर्म कर्म है वो सारा तन तक सीमित कर लिया है। जिवें मैं पिछली बार की सी भी ये धर्मी की निशानी तन बना बैठा है। इस तरह के कपड़े हो, लंबा चोला हो, धर्मी है। गोल पग हो, धर्मी है। नीली पीली दस्तार हो, धर्मी है। यानी कि भाव इन्हें सारे तन की दिखावा जोड़ा सी, तन का भेख जोड़ा सी, उन्होंने धर्म बना लिया, रब की पहुंच का साधन बना लिया, जिस विच ये असफल हो गया। हुण अंदर जे वड़दा तो चानण की रोशनी की भी कोशिश भी करता, जिथे जाना ही नहीं किसी ने, उतों बारे रोशनी की जा उतों के दीवे जगाने की कोशिश भी किसी ने, किवें जिस कमरे में किसी नहीं बढ़ना, उत्थे अंधेरा का अंधेरा रहे। क्योंकि साड़ी मन तक पहुंच नहीं सी, इसलिए असी ज्ञान का चानण भी मन ते लाए नहीं गए, अंदर अंधेरा ही रह गया। ज्ञान का चानण अंदर नहीं गया, ना चानण जान करके, ज्ञान का प्रकाश ना होने करके मन जेड़ा है वो भी बदल गया अंधेरे विच। कोई चीज मैली हो जाती है जब उसे किसी ने जाना ही नहीं, सफाई नहीं होनी, आना ही नहीं, तो वह मैली भी हो जाएगी, मन भी मैला हो गया। क्योंकि गुरु ने आख दिता मन मैले सब कुछ मैला, इतों तक कह दिता कि सूचे ना आखिए बहन जे पिंडा धोए, सूचे सही नानका जिन मन वसिया। गल मन ते आ गई। हुण मन दे अंदर किसे दा प्रवेश नहीं सी, तन तक ही सब कुछ खलो गया। असी सारा धर्म कर्म सारा कुछ तन ते बना लिया, मन तक ही आ कोई नहीं, मन अंदर अंधेरा हो गया। ते अंधेरे विच ना किसे दे जान करके, ना किसे दी छोण करके मन भी मैला होना शुरू हो गया। हुण मन नूं कीड़ी मैल लगी? हाँ दी गुरु बाणी छो मैला मालकबू ना दौड़ा गुरबाणी की थर गल तक हो
ਹਾਂ ਇੱਕ ਮਹਿਲ ਹੈ ਉਹ ਮਨ ਨੂੰ ਲੱਗਦੀ ਹੈ ਤਨ ਨੂੰ ਨਹੀਂ ਹਾਂ ਉਹਦੀ ਮਹਿਲ ਜਿਹੜੀ ਹੈ ਉਹਦਾ ਸੰਬੰਧ ਮਨ ਨਾਲ ਹੈ ਤੁਹਾਡਾ ਤਾਂ ਬੜਾ ਖੂਬਸੂਰਤ ਹੋਏਗਾ ਤੁਸੀਂ ਇਸ਼ਨਾਨ ਪਾਣੀ ਕਰਕੇ ਚੰਗੇ ਕੱਪੜੇ ਬਦਲ ਲਓ ਜਾਂ ਲੰਬੇ ਚੋਲੇ ਪਾ ਲਓ ਬਾਹਰੋਂ ਤਾਂ ਨਹੀਂ ਦਿਸਦਾ ਮਨ ਮੈਲਾ ਹੋਏਗਾ ਅਤੇ ਉਹ ਮਨ ਮੈਲਾ ਹੋਏਗਾ ਹਾਂ ਨਾਲ ਹਾਂ ਮੈਲਾ ਮਨ ਕਬੂਲਤ ਹੋਵੇ ਹੋ ਕਰਕੇ ਮਨ ਮੈਲਾ ਹੁੰਦਾ ਤੇ ਉਹ ਮੈਲ ਮਨੁੱਖ ਧੋਂਦਾ ਨਹੀਂ ਬਾਹਰੋਂ ਤਨ ਨੂੰ ਧੁੱਲ ਜਾਂਦਾ ਕਿਉਂਕਿ ਤਨ ਤੱਕ ਇਹਦੀ ਪਹੁੰਚ ਹੈ ਮਨ ਤੱਕ ਹੈ ਨਹੀਂ ਬੜਾ ਖੂਬਸੂਰਤ ਇੱਕ ਵਿਸ਼ੇਸ਼ਣ ਬਣਾ ਦਿੱਤਾ ਸੀ ਬਾਬਾ ਜੀ ਨੇ ਹੁਣ ਕਹਿਣ ਲੱਗੇ ਵੀ ਅੰਦਰ ਜਿਹੜੀ ਹੋਂ ਦੀ ਮੈਲ ਹੈ ਉਹ ਕਿੱਥੋਂ ਸ਼ੁਰੂ ਹੋਈ ਕਹਿਣ ਲੱਗੇ ਉਹ ਵੀ ਇਸੇ ਗੁਣਾ ਕਰਕੇ ਸ਼ੁਰੂ ਹੋਈ ਕਿਉਂਕਿ ਮਨੁੱਖ ਧਰਮ ਜਿਹਦੇ ਨਾਲ ਮਨ ਧੋਣਾ ਸੀ ਉਹ ਧਰਮ ਹੀ ਤਨ ਨੂੰ ਬਣਾ ਬੈਠਾ ਕਿਉਂਕਿ ਤਨ ਨੂੰ ਧਰਮ ਦਾ ਰੂਪ ਬਣਾ ਲਿਆ ਤੇ ਧਰਮ ਜਿਹੜਾ ਸੀ ਉਹਦੇ ਨਾਲ ਮਨ ਧੋਤਾ ਜਾਣਾ ਸੀ ਹੁਣ ਜਿਹੜੀ ਚੀਜ਼ ਨਾਲ ਮਨ ਧੋਣਾ ਸੀ ਉਹ ਤੇ ਆਪ ਹੀ ਤਨ ਤੇ ਅਖਲੋਤੀ ਸਾਡਾ ਸਾਰਾ ਧਰਮ ਤਨ ਤੇ ਖਲੋਤਾ ਤਨ ਨਾਲ ਹੀ ਸੀ ਕਿਸੇ ਦੀ ਸਿੱਖੀ ਪਰਖਣੇ ਤਨ ਨਾਲ ਹੀ ਕਿਸੇ ਦੀ ਸੰਤਗਿਰੀ ਪਰਖਣੇ ਉਹਦੇ ਕੱਪੜੇ ਕਿਹੋ ਜਿਹੇ ਉਹਦਾ ਪਹਿਰਾਵਾ ਕੀ ਹੈ ਉਹ ਬੋਲਦਾ ਕੀ ਹੈ ਸਭ ਕੁਝ ਤਨ ਦਾ ਹੀ ਹਿੱਸਾ ਹੁਣ ਕੀ ਹੋਇਆ ਕਿ ਹੋਂ ਦਾ ਜਿਹੜੀ ਮੈਲ ਲੱਗਣੀ ਸੀ ਮਨ ਲੱਗੀ ਹੈ ਮਨ ਨੂੰ ਉਹ ਵੀ ਤਾਂ ਲੱਗੀ ਕਿਉਂਕਿ ਮਨ ਜਿਹੜਾ ਸੀ ਉਹ ਉਲਟਾ ਤਨ ਤੇ ਆ ਖਲੋਤਾ ਹੁਣ ਮਨ ਨੂੰ ਤਨ ਦੇ ਨਾਲ ਮੈਲ ਕਿਵੇਂ ਲੱਗੀ ਉਹਦਾ ਜ਼ਿਕਰ ਆਰਾਮ ਅੱਜ ਬਾਬਾ ਕਬੀਰ ਜੀ ਨੇ ਕੀਤਾ ਕਹਿਣ ਲੱਗੇ ਜਾਤ ਪਾਤ ਵਰਨ ਅਵਰਨ ਚਾਰ ਵਰਨ ਚਾਰ ਵਰਨ ਦਾ ਅਰਥ ਹੈ ਵਰਨ ਅਵਰਨ ਦਾ ਅਰਥ ਹੈ ਜਾਤ ਪਾਤ ਹੁਣ ਸੋਚਿਓ ਗੱਲ ਕਿਹੜੀ ਗੰਭੀਰ ਤੇ ਗਹਿਰੀ ਕਰਕੇ ਬਾਬਾ ਕਬੀਰ ਜੀ ਨੇ ਕੀਤੀ ਕਹਿਣ ਲੱਗੇ ਤਨ ਕਰਕੇ ਹੀ ਜਾਤ ਹੈ ਜਾਤਾਂ ਜਿੰਨੀਆਂ ਨੇ ਜਾਤ ਪਾਤ ਜਿੰਨੀ ਹੈ ਉਹ ਤਨ ਕਰਕੇ ਤਨ ਤੋਂ ਹੀ ਸ਼ੁਰੂ ਹੁੰਦੀ ਕਿਸੇ ਦੇ ਜਨਮ ਤੋਂ ਹੀ ਸ਼ੁਰੂ ਹੁੰਦੀ ਜਿਹੜਾ ਅੰਦਰ ਜੀਵ ਹੈ ਉਹਦੀ ਤਾਂ ਕੋਈ ਜਾਤ ਪਾਤ ਹੈ ਹੀ ਨਹੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਅੰਦਰ ਇੱਕ ਸ਼ਬਦ ਹੈ ਬੜਾ ਖੂਬਸੂਰਤ ਸਵਾਲ ਪੈਦਾ ਕੀਤਾ ਕਹਿੰਦੇ ਨਾ ਉਹ ਮਾਨਸ ਨਾ ਉਹ ਦਿਓ ਨਾ ਉਹ ਦੇਵਤਾ ਨਾ ਮਨੁੱਖ ਜਿਹੜਾ ਅੰਦਰ ਰਾਹੋ ਦੀ ਤੁਕ ਹੈ ਇਹ ਮੰਦਰ ਮੈਂ ਕੌਣ ਵਸਾਏ ਇਸ ਮੰਦਰ ਦੇ ਅੰਦਰ ਕੌਣ ਵੱਸ ਰਿਹਾ ਇੱਕ ਸਵਾਲ ਭਾਵ ਅਸੀਂ ਤਨ ਨੂੰ ਤਾਂ ਸਮਝ ਕੇ ਉਹਦਾ ਨਾਂ ਵੀ ਰੱਖ ਦਿੱਤਾ ਮਨ ਨੂੰ ਸਮਝ ਕੇ ਨਹੀਂ ਤਨ ਨੂੰ ਸਮਝ ਕੇ ਤਨ ਕਿਹੜੇ ਕੰਮ ਲੱਗਾ ਹੋਇਆ ਹੈ ਇਸ ਲਈ ਸਾਨੂੰ ਪਤਾ ਲੱਗ ਗਿਆ ਇਹ ਕੱਪੜੇ ਪਿਆ ਧੋਂਦਾ ਹੈ ਇਹ ਛੀਂਬਾ ਇਹ ਕੱਪੜੇ ਪਿਆ ਬਣਾਉਂਦਾ ਹੈ ਜੁੜਾ ਇਹ ਕਿੱਲੇ ਪਿਆ ਕੱਟਦਾ ਹੈ ਤਖਾਣ ਤਾਂ ਕਰਕੇ ਹੁਣ ਮਨ ਜਿਹੜਾ ਹੈ ਉਹ ਤਾਂ ਕੁਝ ਵੀ ਨਹੀਂ ਕਰ ਰਿਹਾ ਸਾਨੂੰ ਦਿਸਦਾ ਤਾਂ ਪਿਆ ਕੀ ਕਰਨਾ ਅਸੀਂ ਉਹਦੇ ਆਧਾਰ ਤੇ ਵਰਨ ਅਵਰਨ ਜਾਤ ਪਾਤ ਬਣਾ ਲਈ ਤਾਂ ਕਰਕੇ ਬਣਾਈ ਨਾ ਹੁਣ ਜਿਹੜਾ ਕੰਮ ਅੰਦਰ ਕਰ ਰਿਹਾ ਹੈ ਜੋ ਜੀਵ ਅੰਦਰ ਸ਼ਕਤੀ ਬੈਠੀ ਹੈ ਉਹ ਤੇ ਹੈ ਜੀਵ ਆਤਮਾ ਤੇ ਜੀਵ ਆਤਮਾ ਬਾਰੇ ਸਤਿਗੁਰੂ ਨੇ ਸਵਾਲ ਕਰ ਦਿੱਤਾ ਕਹਿਣ ਲੱਗੇ ਨਾ ਉਹ ਮਨ ਨਾ ਉਹ ਦਿਓ ਨਾ ਉਹ ਜਤੀ ਕਹਾਵੇ ਸਿਓ ਨਾ ਉਹ ਜੋਗੀ ਨਾ ਅਵਧੂਤਾ ਨਾ ਉਸ ਮਾਏ ਨਾ ਕਾਹੂ ਪੂਤਾ ਮਾਂ ਬਾਪ ਦੇ ਘਰ ਇਸ ਸਰੀਰ ਨੇ ਜਨਮ ਲਿਆ ਜੀਵ ਨੇ ਤਾਂ ਲਿਆ ਨਹੀਂ ਅੱਗੇ ਵੀ ਆਪਾਂ ਕਈ ਵਾਰੀ ਵੀ ਜੀਵ ਤਾਂ ਮਾਂ ਬਾਪ ਦੇ ਘਰ ਜਦੋਂ ਮਾਤਾ ਦੇ ਗਰਭ ਵਿੱਚ ਬੱਚਾ 3-4 ਮਹੀਨੇ ਦਾ ਹੋ ਜਾਂਦਾ ਹੈ ਤਾਂ ਜੀਵ ਉਹਦੇ ਵਿੱਚ ਆਉਂਦਾ ਹੈ ਉਹ ਕਿੱਥੋਂ ਆਉਂਦਾ ਕਿੱਥੋਂ ਆਏ ਕਿੱਧਰ ਚਲਾ ਗਿਆ ਉਹਦਾ ਕੋਈ ਪਤਾ ਨਹੀਂ ਅੱਜ ਤੱਕ ਕਿਸੇ ਨੂੰ ਪਤਾ ਲੱਗ ਨਹੀਂ ਸਕੇ ਕਹਿਣ ਲੱਗੇ ਨਾ ਉਹ ਜੋਗੀ ਨਾ ਅਵਧੂਤਾ
ना उस माए ना काहू पुत्ता ना किसी का पुत्र है ना उनकी कोई मां है। यह मंदिर में कौन बसाई? लो सवाल है, इस मंदिर के अंदर कौन वस रहा है जिहड़ा सारिया खेडा पिया खेडदा है, जिंदे करके मनुख जीवदा है, जिंदे करके सारा संसार चल रहा है, सारी हरारत सारिया खेडा चल रही है। वो तो अंदर बैठा है, उन्हों कदे किसी ने वेख्या नहीं, उन्हों कदे किसी ने जानिया नहीं, उहदी कोई जात नहीं। यह मंदिर में कौन बसाई? तां का अंत न कहूं पाई। फिर अगले पासे कहंदे मैं देखदा की हां, ना ओ गृह ना उदासी ना उस राज ना भीख मगासी ना ओ राजा है ना भीख मंगा मंगता है, कुछ कुछ भी नहीं। ना उस राज ना भीख मगासी ना उस पिंड ना रखतू राती, उनका तो शरीर ही कोई नहीं जेड़ा अंदर है, उनका तो कोई शरीर नहीं। मैं एक बार कह दी सी जदों अंदरों जांदा है भावें डॉक्टर चार चेहरे खलोते होण कोई उहदी फोटो नहीं खिंच सकदा, कौन निकल गया चला गया चला गया, कौन चला गया कितने चला गया कोई पता नहीं। गुरबाणी ने किड्डा स्पष्ट किया है, ना उस पिंड ना रखतू राती। अगले पासे कहने लगे ना वो ब्राह्मण ना वो खाती ना वो ब्राह्मण ना वो खत्री है, वर्ण अवर्ण उस जीव नाल दा संबंध ही ना रखदा होया। बाबा कबीर जी ने एक होर शब्द अंदर ब्राह्मण नूं मुखातब करके क्यों आख्या? कहने लगे हे पंडित, कहोरे पंडित ब्राह्मण कब के होए, ब्राह्मण कहे कहे जन्म मत खोए, जो तू ब्राह्मण ब्रह्मणी जाया तो वाण पाठ काहे नहीं आया, तुम कत ब्राह्मण हम कत सूद, हम कत लोहू तुम कत दूध। दस बल्कि कई बार हैरान हुई है कि जिस ग्रंथ नूं साडे ते गुरु दसवें पातशाह जी नाल जोड़िया जा रहा है, उस ग्रंथ विच तां गुरु गोबिंद सिंह साहब दे मुख विच वी इक लफ्ज़ पा दिता गया ओए कि छत्री को पूत हूं ब्राह्मण को ना है, इहदा मतलब गुरु वर्ण अवर्ण जात पात वाले दे सन। गुरु गोबिंद सिंह साहब नाल गल जोड़ती बड़ा सी चाह नाल शब्द पढ़ने गुरपंत छत्री को पूत हूं ब्राह्मण को ना है, इहदा मतलब गुरु भी आख रहा मैं छत्री का पुत्र हाँ मैं ब्राह्मण का पुत्र नहीं। छत्री ते ब्राह्मण विच जात पात विच गुरु भी भरोसा कर रहा, ऐसी गल बिल्कुल नहीं। गुरु तो आख रहा अपनी रचना तो वर्ण अवर्ण एक हमें जात पात एक हमें, बल्कि बाणी अंदर कह दिता गया जात का गर्व न करी हो कोई, जात का गर्व न करी हो कोई, ब्रह्म बिंदे सो ब्राह्मण हो, जात का गर्व न कर मूर्ख गावारा, मूर्ख जात दी हो में ना कर, जात का गर्व ना कर मूर्ख गावारा, इस गर्व ते चले मौत बिहार। बड़े झगड़े बड़े फसाद बड़े टकराव धर्म के खेत्र विच भी पैदा हो गए जात तो, ये जात नीवी है ये उच्ची है, पर भलिया मैनू दस सकना है कि अंदर दे जीव दी भी कोई जात है? ना वो ब्राह्मण ना वो खाती, यह मंदिर में कौन बसाई? अंदर दे जी जड़ा जीव अंदर बैठा है जिंदे कारण असी जीने हैं, जदों वो चला जाए असी हुंदे ही नहीं, उंदे भी कोई जात है? कह लगे नहीं, वो ते तन कर जातां जिन्नियां बनियां ने तन करके बनियां ने। और केडी अजीब गल है, असी जात दे होमे इन्नी पक्की कर दित्ती तन नाल कि एक जुलाहे दे घर बच्चा जन्म लवे भावे वो जुलाहे दा कम ना भी करे फिर भी लोग उन्हें जुलाह आखन। केडी अजीब गल है, एक ब्राह्मण दे घर बच्चा जन्म लवे बेशक वो ब्राह्मण दे कम ना भी करे फिर भी लोग उन्हें ब्राह्मण आखन।
अपने जमींदार ने सारे जमींदार अजकल को जमीन मांग सब दे कित्ते बदल गए, कारोबार बदल गए। मेरे वीर बैठे सामने दुकान पाई उन्हें, ते मैं एक दिन पूछा मैं है पैजी कितने, कह लगे जट्टी हट्टी ते बैठी सब हट्टी ते, कह लगे जट्टी हट्टी ते बैठी लफ्ज़ याद रहने के भाई। तो मेरे कहने का मतलब यह है कि असी अपने नाम नाल जातां पक्कियां कर लईआं भावें कित्ते बदल गए, इहदा मतलब असी तन करके जात बना लए ते जात दी होमे ने दुनिया दी खेड इन्नी वगाड़ दित्ती। उहदे विच जिहड़ा अणहत शब्द सी भाव इक रस प्रभु दा सिमरन जिहड़ा सी, प्रभु दे गुण जिहड़े सन, सिद्धांत जिहड़ा सी उह खत्म हो गया। असी जात पात दे ਹੌਂਦੀ ਉਲਝਣਾਂ ਵਿੱਚ ਪੈ ਗਏ, ਸਾਨੂੰ ਉਹੀ ਗੱਲ ਚੰਗੀ ਲੱਗਣ ਲੱਗ ਪਈ ਤੇ ਗੁਰੂ ਨੇ ਬਾਬਾ ਕਬੀਰ ਜੀ ਨੇ ਵੀ ਇਹੋ ਗੱਲ ਆਖੀ, ਕਹਿਣ ਲੱਗੇ ਹੁਣ ਤਾਂ ਸਾਰੀ ਹੌਂਦੇ ਹੀ ਗੀਤ ਗਾਏ ਜਾ ਰਹੇ ਨੇ। ਹਉ ਵਿੱਚ ਆਇਆ, ਹਉ ਵਿੱਚ ਗਿਆ, ਹਉ ਵਿੱਚ ਜੰਮਿਆ, ਹਉ ਵਿੱਚ ਮੋਆ, ਹਉ ਵਿੱਚ ਦਿੱਤਾ, ਹਉ ਵਿੱਚ ਸਭ ਕੁਝ ਹਉ ਤੇ ਸਾਰਾ ਆਡੰਬਰ ਸੰਸਾਰ ਦਾ ਹਉ ਤੇ ਖੜਾ ਹੈ। ਕੋਈ ਵੱਡਾ ਹੈ, ਕੋਈ ਛੋਟਾ, ਭਾਵੇਂ ਪੈਸੇ ਦੌਲਤ ਕਰਕੇ, ਭਾਵੇਂ ਵਿੱਦਿਆ ਕਰਕੇ, ਭਾਵੇਂ ਕਿਸੇ ਜਾਤ ਪਾਤ ਕਰਕੇ, ਪਰ ਕੋਈ ਵੱਡਾ ਕੋਈ ਛੋਟਾ ਹੋ ਗਿਆ, ਉਹਦਾ ਨਜ਼ਰੀਆ ਕੀ ਹੈ? ਵੱਡੇ ਛੋਟੇ ਹੋਣ ਦਾ ਇੱਕ ਵੱਖਰੀ ਗੱਲ ਹੈ, ਕੋਈ ਬਲ ਕਰਕੇ, ਕੋਈ ਬੁੱਧੀ ਕਰਕੇ, ਕੋਈ ਦੌਲਤ ਕਰਕੇ, ਪਰ ਵੱਡਾ ਛੋਟਾ ਹੈ ਨਾ। ਪਰ ਕਿਹੜੀ ਅਜੀਬ ਗੱਲ, ਗੁਰਬਾਣੀ ਆਖਦੀ ਹੋਵੇ ਪੜਿਆ ਨਾ ਪੜਿਆ ਪਰਮ ਗਤ ਪਲ। ਇੱਥੇ ਨਿਰਵਿਦਿਆ, ਬਾਬਾ ਕਬੀਰ ਜੀ ਨੇ ਐਵੇਂ ਨਹੀਂ ਆਖਦੇ ਤਾਂ ਵਿਦਿਆ ਨਾ ਪੜ੍ਹੋ, ਬਾਦ ਨਹੀਂ ਜਾਣੋ, ਹਰ ਗੁਣ ਕਥਤ ਸੁਰਤ ਬੌਰਾ ਨੂੰ। ਮੇਰੇ ਬਾਬਾ ਮੈਂ ਬੌਰਾ ਸਭ ਖਲਕ ਸਿਆਣੀ, ਮੈਂ ਬੌਰਾ ਮੈਂ ਬਿਗੜਿਓ ਬਿਗੜੇ ਮਤ ਔਰਾ। ਕਿਉਂ? ਕਿਉਂਕਿ ਹੇ ਮਨੁੱਖ ਤੂੰ ਤੇ ਤਣ ਤੇ ਖਲੋ ਕੇ ਦੁਨੀਆਂ ਦੀਆਂ ਵੰਡੀਆਂ, ਜਿੰਨੀ ਵੰਡੀ ਪਈ ਇਸ ਸੰਸਾਰ ਦੀ ਉਹ ਸਾਰੀ ਤਣ ਕਰਕੇ ਪਈ। ਅਸੀਂ ਅੱਜ ਕਹਿੰਦੇ ਕੌਮ ਵਿੱਚ ਵੰਡੀਆਂ ਪੈ ਗਈਆਂ। ਕਿਉਂ ਪੈ ਗਈਆਂ? ਕਿਉਂਕਿ ਅਸੀਂ ਧਰਮ ਨੂੰ, ਸਿੱਖੀ ਨੂੰ ਤਣ ਤੇ ਖੜਾ ਕਰ ਲਿਆ। ਜੇ ਅੱਜ ਗੁਰੂ ਸਿਧਾਂਤ ਤੇ ਖੜਾ ਹੋਵੇ ਸਿੱਖ ਆ ਕੇ ਤੇ ਕੋਈ ਵੰਡੀ ਨਹੀਂ ਪੈਂਦੀ, ਸਾਰੀਆਂ ਵੰਡੀਆਂ ਖਤਮ ਹੋ ਜਾਂਦੀਆਂ। ਗੁਰੂ ਨੇ ਵੀ ਇਹੋ ਗੱਲ, ਬਾਬਾ ਕਬੀਰ ਜੀ ਨੇ ਵੀ ਇਹੋ ਗੱਲ ਕਹਿਣ ਲੱਗੇ, ਇਹ ਜਿੰਨੀ ਹਉਮੈ ਦਾ ਖਿਲਾਰਾ ਹੈ ਨਾ, ਵੰਡੀਆਂ ਨੇ ਇਹ ਸਾਰੀਆਂ ਬਣੀਆਂ ਨੇ ਇਸ ਵਰਨ ਅਵਰਨ ਤੋਂ, ਤੇ ਮਨ ਨੂੰ ਇਹ ਚੰਗੀ ਲੱਗਣ ਲੱਗ ਪਈ ਹੈ। ਅੱਜ ਰੋਜ਼ ਅਸੀਂ ਪੜ੍ਹਦੇ ਹਾਂ, ਕਈ ਵਾਰ ਮਨ ਪਰੇਸ਼ਾਨ ਵੀ ਹੁੰਦਾ ਵੀ ਐਸੇ ਕਈ ਡੇਰੇ ਨੇ ਜਿੱਥੇ ਕਿਸੇ ਨੀਵੀਂ ਜਾਤ ਨੂੰ ਨੀਵਾਂ ਆ ਕੇ ਲੰਗਰ ਦੇ ਵਿੱਚ ਪੰਗਤ 'ਚ ਨਹੀਂ ਬੈਠਣ ਦਿੱਤਾ ਜਾ ਰਿਹਾ। ਨਹੀਂ ਬੈਠ ਸਕਦਾ ਤੂੰ, ਬਾਕੀ ਦੇ ਵਿੱਚ ਬੈਠ ਕੇ ਅੰਮ੍ਰਿਤ ਨਹੀਂ ਛਕ ਸਕਦਾ। ਉਸ ਵਰਨ ਅਵਰਨ ਨੇ ਸਾਡੇ ਜੀਵਨ ਦੇ ਧਰਮ ਦੇ ਖੇਤਰ ਵਿੱਚ ਕਿੰਨਾ ਜ਼ਿਆਦਾ ਆਪਣਾ ਪ੍ਰਭਾਵ ਛੱਡਿਆ ਕਿ ਇਹ ਵੀ ਹਉ ਬਣ ਕੇ ਰਹਿ ਗਿਆ। ਤੇ ਗੁਰੂ ਨੇ ਬਾਣੀ ਵਿੱਚ ਆਖਿਆ ਸੀ, ਹਉਮੈ ਨਵੇਂ ਨਾਲ ਵਿਰੋਧ ਹੈ, ਦੋਏ ਨਾ ਵਸੇ ਇੱਕ ਠਾਏ, ਹਉਮੈ ਵਿੱਚ ਸੇਵਾ ਨਾ ਹੋਈ ਤਾਂ ਮਨ ਵਿਰਥਾ ਜਾਏ। ਹਉ ਤੇ ਹਰੀ ਦੋ ਚੀਜ਼ਾਂ ਇਕੱਠੀਆਂ ਨਹੀਂ ਰਹਿ ਸਕਦੀਆਂ, ਜਿੱਥੇ ਹਉ ਆਏਗੀ ਉੱਥੇ ਹਰੀ ਨਹੀਂ ਰਹੇਗਾ, ਜਿੱਥੇ ਹਰੀ ਆਏਗਾ ਉਹਦੀ ਨਿਸ਼ਾਨੀ ਹਉ ਨੂੰ ਜਾਣਾ ਪਏਗਾ। ਬਲਕਿ ਮੈਂ ਤੇ ਕਈ ਵਾਰ ਇੱਕ ਗੱਲ ਸਮਝ ਨਾ ਕਹਿੰਦਾ, ਮੈਂ ਇੱਕ ਵਾਰ ਹਰੀ ਆਉਂਦਾ ਤਾਂ ਜੇ ਹਉ ਚਲੀ ਜਾਏ ਚਲੀ ਜਾਏ, ਤੇ ਮੈਂ ਕਈ ਵਾਰੀ ਬਿਲਾਸ ਨਾਲ ਗੱਲ ਕਹਿੰਦਾ ਵੀ ਹਉ ਬੜੀ ਮਜ਼ਬੂਤ ਹੈ, ਉਹ ਕਹਿੰਦੀ ਹੈ ਨਹੀਂ ਬੇਸ਼ੱਕ ਰਾਮ ਰਾਮ ਕਹਿੰਦਾ ਰਹੋ, ਵਾਹਿਗੁਰੂ ਵਾਹਿਗੁਰੂ ਕਹਿੰਦਾ ਰਹੋ, ਮੈਂ ਆਪੇ ਆ ਜਾਵਾਂਗੀ ਇਹ ਆਪੇ ਚਲਾ ਜਾਏਗਾ, ਮੈਂ ਇਹਨੂੰ ਘੱਟ ਦਿਆਂ।
ਆਉਂਦੇ ਹੁੰਦੇ ਆ ਹਰੀ ਨਹੀਂ ਆ ਸਕਦਾ, ਹਰੀ ਦੇ ਹੁੰਦੇ ਹਾਂ ਆਉਂਦੀ ਬਲਕਿ ਜ਼ਿਆਦਾ ਹੁੰਦੀ। ਜਿਹੜੇ ਹਰੀ ਹਰੀ ਰਾਮ ਰਾਮ ਵਾਹਿਗੁਰੂ ਵਾਹਿਗੁਰੂ ਜ਼ਿਆਦਾ ਕਹਿੰਦੇ ਨੇ ਉਹਨਾਂ 'ਚ ਹਉਮੈ ਜ਼ਿਆਦਾ ਹੁੰਦੇ, ਦੋਵਾਂ ਦਾ ਫਰਕ ਹੈ। ਪਰ ਗੁਰੂ ਨੇ ਆਖਰ ਤਾਂ ਹਉਮੈ ਨਾਮੇ ਨਾਲ ਵਿਰੋਧ ਹੈ, ਅਤੇ ਇੱਥੇ ਕਹਿਣ ਲੱਗੇ ਹਉਮੈ ਦਾ ਕਾਰਨ ਹੈ ਤਣ, ਅਤੇ ਤਣ ਵਿੱਚੋਂ ਹੀ ਆਰੰਭ ਵਿੱਚ ਹੋਏ ਨੇ ਵਰਨ ਅਵਰਨ ਊਚ ਨੀਚ। ਊਚ ਨੀਚ ਭਾਵੇਂ ਦੌਲਤ ਵੱਲੋਂ ਹੋਵੇ, ਭਾਵੇਂ ਬੁੱਧੀ ਵੱਲੋਂ ਹੋਵੇ, ਭਾਵੇਂ ਸੰਸਾਰ ਦੇ ਵਿਹਾਰਾਂ ਵੱਲੋਂ ਹੋਵੇ, ਜਿੱਥੇ ਵੀ ਊਚ ਨੀਚ ਆ ਜਾਏਗਾ ਉੱਥੇ ਹਉਮੈ ਆ ਜਾਏਗੀ। ਅਤੇ ਉਹ ਇਕਾਗਰਤਾ ਕਹਿਣ ਲੱਗੇ ਖਤਮ ਹੁੰਦਾ ਹੈ। ਉਹ ਅਣਹਦ ਧੁਨ ਅਕਾਲ ਪੁਰਖ ਦਾ ਅਸਲ ਹੁਕਮ ਰੂਪੀ ਸ਼ਬਦ ਜਿਹੜਾ ਹੈ ਉਹ ਅੰਦਰ ਉਦੋਂ ਵੱਜਦਾ ਹੈ ਜਦੋਂ ਪ੍ਰਭੂ ਅੰਦਰ ਆਉਂਦਾ ਹੈ, ਹਰੀ ਅੰਦਰ ਆਉਂਦਾ ਹੈ, ਹਾਉਂਦੇ ਹੁੰਦੇ ਨਹੀਂ ਵੱਜਦਾ। ਕਹਿਣ ਲੱਗੇ ਇਹਦੇ ਲਈ ਇੱਕ ਸਿਲੇਬਸ ਸਮਝ ਲੈ। ਅਗਲੀ ਲਾਈਨ ਅੰਦਰ ਅਗਲੇ ਪਦ ਵਿੱਚ ਬੜਾ ਖੂਬਸੂਰਤ ਲਫ਼ਜ਼ ਦੱਸਿਆ। ਕਹਿਣ ਲੱਗੇ ਇਹ ਸੰਸਾਰ ਫਿਰ ਹੈ ਕਿ ਸਾਰਾ ਤਿਸਦਾ ਛੱਡ ਦਿਓ। ਲਓ ਬਾਬਾ ਕਬੀਰ ਜੀ ਨੇ ਕੋਈ ਪੱਖ ਅੰਧੇਰੇ ਵਿੱਚ ਨਹੀਂ ਛੱਡਿਆ। ਕਹਿਣ ਲੱਗੇ ਜੇ ਦਿਸਣ ਵਾਲਾ ਸੰਸਾਰ ਹੀ ਹੋਵੋ ਹੈ ਤਾਂ ਕਿ ਇਹ ਸੰਸਾਰ ਛੱਡ ਦਿਓ, ਇਹਦੇ ਵਿੱਚ ਰਹਿ ਰਿਹਾ, ਇਸੇ ਲਈ ਮੇਰੇ 'ਤੇ ਵੀ ਹੋ ਅਫੈਕਟਬਲ। ਹੁਣ ਬਾਬਾ ਕਬੀਰ ਜਵਾਬ ਦਿੰਦੇ ਨੇ, ਕਹਿੰਦੇ ਨੇ ਰਹਿ, ਬੇਸ਼ੱਕ ਰਹਿ ਇਸ ਸੰਸਾਰ ਵਿੱਚ, ਪਰ ਇੱਕ ਗੱਲ ਤੇ ਵਿਸ਼ਵਾਸ ਕਰ। ਉਹ ਕੀ? ਖੰਡਲ ਮੰਡਲ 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 ਖੰਡ ਨੇ, ਨਵਖੰਡ ਪ੍ਰਿਥਵੀ ਜਿਹਨੂੰ ਅਸੀਂ ਆਖਦੇ ਹਾਂ, ਇਹ ਜਿਹੜਾ ਬ੍ਰਹਿਮੰਡ ਹੈ, ਜਿਹਨੇ ਇਸ ਬ੍ਰਹਿਮੰਡ ਨੂੰ ਮੰਡਨ ਕੀਤਾ ਹੈ, ਭਾਵ ਬਣਾਇਆ ਬਣਾਇਆ, ਉਹਨੇ ਵੇਖ ਤਿੰਨ ਭਵਨ ਵੀ ਬਣਾਏ, ਤਿੰਨ ਕਾਲ ਵੀ ਬਣਾਏ, ਤਿੰਨ ਗੁਣ ਵੀ ਬਣਾਏ, ਤਿੰਨਾਂ ਵਿੱਚ ਵੰਡ ਦਿੱਤਾ। ਪਤਾਲ ਲੋਕ, ਮਾਤ ਲੋਕ, ਆਕਾਸ਼ ਲੋਕ, ਤ੍ਰੈ ਕਾਲ, ਭੂਤ ਭਵਿੱਖ ਅਤੇ ਵਰਤਮਾਨ, ਤਿੰਨ ਗੁਣ ਜਿਹਨੂੰ ਅਸੀਂ ਆਖ ਦਿੰਦੇ ਹਾਂ ਰਾਜਗੁਣ, ਤਮ ਗੁਣ, ਸਤਗੁਣ ਕਹੀਏ, ਇਹ ਤਿੰਨੋਂ ਗੁਣ ਨੇ। ਤਿੰਨ ਅਵਸਥਾ ਬਾਲ ਜਵਾਨੀ ਔਰ ਬਿਰਧ ਫੁਣ, ਤਿੰਨ ਅਵਸਥਾ ਜਾਣ, ਇਹ ਸਾਰੀਆਂ ਚੀਜ਼ਾਂ ਤਿੰਨ ਹਿੱਸਿਆਂ ਵਿੱਚ ਵੰਡ ਦਿੱਤੀਆਂ ਨੇ ਉਸ ਮੰਡਣ ਵਾਲੇ ਨੇ, ਭਾਵ ਇਸ ਬ੍ਰਹਿਮੰਡ ਨੂੰ ਬਣਨ ਵਾਲੇ ਨੇ। ਖੰਡਲ ਮੰਡਲ ਮੰਡਲ ਮੰਡਾ ਤ੍ਰੈ ਅਸਥਾ, ਤਿੰਨ ਚੀਜ਼ਾਂ, ਤਿੰਨ ਟਿਕਾਣੇ, ਤਿੰਨ ਲੋਕ, ਤਿੰਨ ਭਵਨ, ਤਿੰਨ ਗੁਣ, ਤਿੰਨ ਅਵਸਥਾ, ਇਹ ਸਾਰੇ ਉਹਨੇ ਬਣਾ ਦਿੱਤੇ। ਅਤੇ ਕਹਿਣ ਲੱਗੇ ਭਲਿਆ ਇਹਨਾਂ ਵਿੱਚ ਤੂੰ ਵੱਸ, ਪਰ ਤੈਨੂੰ ਪਤਾ ਹੋਵੇ ਇਹ ਸਾਰੇ ਉਹਦੇ ਹੁਕਮ ਵਿੱਚ ਨੇ, ਉਹ ਇਹਨੂੰ ਬਣਾ ਵੀ ਸਕਦਾ ਹੈ, ਇਹਨੂੰ ਖਤਮ ਵੀ ਕਰ ਸਕਦਾ ਹੈ। ਜਿਸ ਦਿਨ ਤੋਂ ਉਹਨੂੰ ਬਣਾ ਸਕਣ ਅਤੇ ਖਤਮ ਕਰ ਸਕਣ ਦਾ ਸਾਰਾ ਕੁਝ ਉਹਦੇ ਹੁਕਮ ਵਿੱਚ ਸਮਝ ਲਏਗਾ, ਉਸ ਦਿਨ ਤੂੰ ਇਸ ਸੰਸਾਰ ਵਿੱਚ ਰਹਿੰਦੇ ਹੋਇਆਂ ਹਉ ਵਿੱਚ ਨਹੀਂ ਆਵੇਗਾ, ਤੈਨੂੰ ਪਤਾ ਹੋਵੇਗਾ ਸਭ ਕੁਝ ਤਾਂ ਉਹਦੇ ਹੁਕਮ ਅੰਦਰ ਹੈ। ਜੱਗੀ ਸਮਝ ਕੀ ਪੜਨਾ, ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਹੁਣ ਅਗਲੀ ਲਾਈਨ ਪੜ੍ਹੋ, ਨਾਨਕ ਹੁਕਮੇ ਜੇ ਕੁਝ ਹੈ ਤਾਂ ਹਉਮੈ ਕਹਿ ਨਾ ਕੋਏ। ਹਉਮੈ ਉਸ ਦਿਨ ਖਤਮ ਹੋਏਗੀ ਜਿਹਦੀ ਚੱਲੀ ਹੋਈ ਇਸ ਖੇਡ ਵਿੱਚ ਮੈਂ ਦੁਖੀ ਹਾਂ। ਕਹਿਣ ਲੱਗੇ
होमे उस दिन खत्म होगी जिस दिन तू ये समझ लेगा कि सारा ब्रह्मांड ओदे हुक्म विच है। हुक्म है अंदर सब को, बाहर हुक्म ना कोई। नानक हुक्म है जे मुझे तो होमे कहे ना कोई। इत कह लगे उस मालिक ने बनाया है ये खत्म भी कर सकता है। खंडल मंडल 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 त्रे अस्थान तीन त्रे खंडा तो तीनों दे तीनों आकाश भी पताल भी लोक भी अवस्था भी तिने गुण भी सब उनके हुक्म विच ने। वो बना भी सकता है ते खत्म भी कर सकता है। खंडन भी त्रै खंडा तिना नु खंड खत्म भी कर सकता है। कह लगे जिस दिन तू ये समझ लेगा ना भी ओ आगम अगोचर जड़ा है ओ एना महान है वसदा इस संसार विच है पर उनु इस संसार दे किरत नाल संसार दी वरतों नाल दुनिया दे संसार दे देखन वाले संसार दे किसे करतब नाल उनु पछाणिया नहीं जा सकदा। ओ ते जिन्नी देर तू मन दी अवस्था विच नहीं पहुंचदा उन्नी देर उंदी बातचीत उंदे नाल संबंध नहीं बनदा। कह लगे रखना चाहे उन्हें पछाड़ना चाहे तो मुश्किल है। वो तो मन की अवस्था में ही जाना पड़ेगा। कह लगे कर्म सब कुछ दिखावा बन गया है। उन्दे विच्चों पैदा हो रही है हाँ ते ए नहीं समझ रहा ए दिसन वाली चीज ना जिमें गुरबाणी अंदर आखे है ना ए ज दुनिया सेहर मेला दस्तगीरी ना है। इन्दे विच हाथ आन वाली कोई चीज नहीं। ओ मालिक ने इसनु मंडन कीता बनाया है ते खंडन कर सकता खत्म करना भी दे। बाबा कबीर जी के शब्द आप पिछे आ चुका है जिंदे चलो कहें जोगी से अंबर तारे किनो ए चीते चीतन हारे। दस आकाश के जेडे तारे पै दिसदे ने किन्ने बनाए ने। कहो रे पंडित अंबर कासो लागा दूजे बूझन हार सुभागा। ये बुझारता बाबा कबीर जी बुझ के दे रहे ने ते कहते ने जिस दिन तू इस खंडल मंडल मंडल मंडा नू समझ लेगा कि त्रया स्थान तीन त्रै खंडा उनके हाथ विच ने उदों तेरी अपनी हों खत्म हो जाएगी। ते जिस दिन हों खत्म हो जाएगी हरि अंदर आ जाएगा। इन्हां शब्दां नाल खिमदा जा चुका फतेह बुलाओ। वाहिगुरु जी का खालसा वाहिगुरु जी की फतेह।